हाँ जी, स्वागत है जी तुहाडा सारिया ना साडे यूट्यूब चैनल एग्जाम स्टडी विद जॉब अलर्ट विच। मास्टर केडर पंजाबी व्याकरण अगला पार्ट लेके आए जी। ये तुहानू असी प्रोवाइड करांगे वन लाइनर प्रश्न। सो स्टार्ट करने तो पहला जेकर तुसी साडे चैनल ते पहली बार आए हो तो चैनल नू सबसक्राइब जरूर कर लियो तां जो तुहानू इसे तरह प्रश्नों की अपडेट है जो मिलती रहे। बाकी दे पार्ट तुसी साडे चैनल की प्लेलिस्ट विच जाके देख सकते हो। तो स्टार्ट करते हैं जी। पंजाबी विच धुनिया के अध्ययन नू की कहा जाता है? तो यह कहा जाता है जी धुनी बोध। दूसरा प्रश्न है पंजाबी विच शब्दों के अध्ययन नू की कहा जाता है? तो यह कहा जाता है जी शब्द बोध। धुनिया के अध्ययन नू धुनी बोध अते शब्दों के अध्ययन नू शब्द बोध कहा जाता है। तीसरा प्रश्न है पंजाबी विच वाकां के अध्ययन नू की कहा जाता है? तो यह कहा जाता है जी वाक बोध। चौथा प्रश्न है पंजाबी विच शब्दां अते वाकां दे अर्थां दे अध्ययन नू की कहा जाता है? जो पंजाबी विच शब्द अते वाक हुंदे ने तां जो इन्हां दे अर्थ हुंदे ने तां इन्हां दे अध्ययन नू की कहा जाता है? तां उह कहा जाता है जी अर्थ बोध। मनुख अपने विचार किस तरह दूसरियां तक पहुँचाउंदा है? तो है जी भाषा राही बोल के जा फिर लिख के मनुख है जो अपने विचार दूसरे तक पहुँचाउंदा है। संविधान अनुसार भारत दीयां किन्नियां भाषावां नूं प्रवानित कीतियां गईयां हन? उन्हां दे नाम तां इह भाषावां ने जी जिवें संस्कृत 22 भाषावां ने टोटल, हिंदी, उर्दू, कश्मीरी, डोगरी, पंजाबी, सिंधी, नेपाली, मिथाली, बंगला, उड़िया, असामी, मणिपुरी, गुजराती, मराठी, मैथाली जिवें उड़िया तुहानू मैं दस्सिया, कोंकणी, कन्नड़, मलयालम, तमिल। तो ये सारियां भाषावां ने जो भारतीय संविधान अनुसार प्रवानित कीतियां गईयां ने, टोटल ने जो 22 भाषावां ने। उपभाषा किस नूं कहिंदे हन? तां इह कहिंदे एक प्रांत जां इलाके विच लोकां द्वारा बोली जांदी भाषा विच उच्चारण अते शब्दावली दे पक्ष तों थोड़ा बहुत अंतर अते भाषाई भिन्नता होण कारण प्रतीत हुंदे हन। भिन्न भिन्न रूपां नूं उस दीआं उपभाषां भी कहा जांदा है। पंजाबी दीआं उपभाषा दरिया, सतलुज, व्यास, रावी, चनाब, जेहलम के इलाकों में पैदा हुई हैं। हरेक उपभाषा घेरा खास इलाके तक सीमित होता है। हरेक उपभाषा का अपना उच्चारण, लहजा ते शब्दावली का पद्धर होता है। पंजाबी दीयां उपभाषावां केड़ियां केड़ियां हैं? तो उन्हें जी माझी, मलवई, दुआबी, पुआधी, पोठोहारी, मुल्तानी आदि जिहड़ियां पंजाबी दीयां उपभाषावां ने। माझी भाषा का खेत्र किहड़ा है? तो जी माझा का मूल अर्थ है मध दा जां विचकार दा केंद्री इलाका। इसनू अणवंडे पंजाब का केंद्र होण कारण माझा नाम दिता गया है। रावी अते व्यास दरिया जां दरियावां दे विचकार बोली जाण वाली उपभाषा नूं माझी कहा जाता है। माझी किहड़े किहड़े जिले विच बोली जाती है? तो वह जिले ने जी अमृतसर, तरन तारण, गुरदासपुर, पठानकोट, बटाला विच है जो माझी बोली जाती है। इन्हां जिलों विच ब्यास दरिया के नाल लगते इलाके विच भी माझी की उपभाषा जिहड़ी वह बोली जाती है। माझी पाकिस्तान के किहड़े किहड़े इलाकों में बोली जाती है? तो यह बोली जाती है लाहौर, सियालकोट, ब्यास दरिया के नाल लगते इलाके भी माझी उपभाषा बोली जाती है। मेन है जो लाहौर अते सियालकोट है जो माझी भाषा है वह पाकिस्तान के इन इलाकों बोली जाती है। मलवई उपभाषा का खेत्र किहड़ा है?
ਤਾਂ ਇਹ ਹੈ ਜੀ ਪੰਜਾਬ ਦੇ ਮਾਲਵੇ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਕਿਹਾ ਜਾਂਦਾ ਹੈ। ਮਲਵਈ ਸ਼ਬਦ ਮਾਲਵ ਤੋਂ ਬਣਿਆ ਹੈ, ਜੋ ਆਰੀਆ ਲੋਕਾਂ ਦੀ ਇੱਕ ਜਾਤੀ ਸੀ। ਇਹ ਬਹੁਤ ਪ੍ਰਾਚੀਨ ਉਪ ਬੋਲੀ ਹੈ। ਮਲਵਈ ਉਪਭਾਸ਼ਾ ਕਿਹੜੇ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਤਾਂ ਭਾਸ਼ਾ ਨਾਲ ਰਿਲੇਟਡ, ਚਾਹੇ ਉਹ ਪੰਜਾਬ ਟੈਟ ਹੋਵੇ ਚਾਹੇ ਮਾਸਟਰ ਕੇਡਰ ਹੋਵੇ, ਹਰ ਇੱਕ ਇਗਜ਼ਾਮ 'ਚ ਕੁਐਸਚਨ ਪੁੱਛਿਆ ਜਾਂਦਾ ਹੈ। ਤਾਂ ਮਲਵਈ ਉਪਭਾਸ਼ਾ ਦੇ ਜਿਹੜੇ ਇਲਾਕੇ ਨੇ, ਜਿਵੇਂ ਜ਼ਿਲ੍ਹਾ ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ ਹਰਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ ਅਤੇ ਪਟਿਆਲਾ, ਜਿਹਦਾ ਪੱਛਮੀ ਭਾਗ ਵੀ ਮਾਲਵੇ ਦੇ ਖੇਤਰ ਵਿੱਚ ਆਉਂਦਾ ਹੈ। ਤਾਂ ਇਹਨਾਂ ਖੇਤਰਾਂ ਵਿੱਚ ਹੈ ਜੋ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ। ਦੁਆਬੀ ਉਪਭਾਸ਼ਾ ਦਾ ਖੇਤਰ ਕਿਹੜਾ ਹੈ? ਤਾਂ ਦੁਆਬੀ ਫਾਰਸੀ ਦਾ ਸ਼ਬਦ ਹੈ, ਆਪ ਦਾ ਅਰਥ ਹੈ ਪਾਣੀ, ਭਾਵ ਦੇ ਪਾਣੀਆਂ ਦੀ ਧਰਤੀ ਜਾਂ ਦੋ ਦਰਿਆਵਾਂ ਸਤਲੁਜ ਅਤੇ ਬਿਆਸ ਦੇ ਵਿਚਕਾਰ ਦਾ ਇਲਾਕਾ, ਜਿਹੜਾ ਦੁਆਬੀ ਉਪਭਾਸ਼ਾ ਦਾ ਖੇਤਰ ਹੈ। ਦੁਆਬੀ ਉਪਭਾਸ਼ਾ ਕਿਹੜੇ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਤਾਂ ਉਹ ਹੈ ਜੀ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ। ਕੁਝ ਪ੍ਰਿੰਟ ਮਿਸ ਹੋ ਜਾਂਦੇ ਹੈ ਪਰ ਉਚਾਰਨ ਅਸੀਂ ਬਿਲਕੁਲ ਸਹੀ ਕਰਾਂਗੇ। ਤਾਂ ਦੁਆਬੀ ਦੇ ਇਲਾਕੇ ਨੇ। ਪੁਆਧੀ ਉਪਭਾਸ਼ਾ ਦਾ ਖੇਤਰ ਕਿਹੜਾ ਹੈ? ਤਾਂ ਉਹ ਜੀ ਪੁਆਧ ਦਾ ਅਰਥ ਹੈ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ। ਪੰਜਾਬ ਦੇ ਪੂਰਬੀ ਭਾਗ ਨੂੰ ਵੀ ਹੈ ਜੋ ਪੁਆਧ ਕਿਹਾ ਜਾਂਦਾ ਹੈ। ਪਹਾੜ ਦੇ ਪੈਰਾਂ ਦਾ ਇਲਾਕਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਹਾ ਜਾਂਦਾ ਜੀ ਪੁਆਧ ਨੂੰ। ਪੁਆਧੀ ਉਪਭਾਸ਼ਾ ਕਿਹੜੇ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਤਾਂ ਉਹ ਬੋਲੀ ਜਾਂਦੀ ਹੈ ਜੀ ਰੂਪਨਗਰ, ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ, ਸੰਗਰੂਰ ਦੇ ਮਲੇਰਕੋਟਲੇ ਵਾਲੇ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ, ਹਰਿਆਣੇ ਵਿੱਚ ਅੰਬਾਲਾ ਦਾ ਪੱਛਮੀ ਹਿੱਸਾ, ਜਿਹਦੇ ਵਿੱਚ ਹੈ ਜੋ ਪੁਆਧੀ ਉਪਭਾਸ਼ਾ ਇਹਨਾਂ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਪੋਠੋਹਾਰੀ ਉਪਭਾਸ਼ਾ ਦਾ ਖੇਤਰ ਕਿਹੜਾ ਹੈ? ਤਾਂ ਪੋਠੋਹਾਰ ਦਾ ਇਲਾਕਾ ਪ੍ਰਾਚੀਨ ਸਮੇਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਕੇਂਦਰ ਸੀ, ਕਿਉਂਕਿ ਇਸ ਇਲਾਕੇ ਵਿੱਚ ਤਰਕਸ਼ਿਲਾ ਯੂਨੀਵਰਸਿਟੀ ਸਥਿਤ ਸੀਗਾ। ਪੋਠੋਹਾਰੀ ਉਪਭਾਸ਼ਾ ਕਿਹੜੇ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਤਾਂ ਇਹ ਬੋਲੀ ਜਾਂਦੀ ਪਾਕਿਸਤਾਨ ਦੇ ਜੇਹਲਮ, ਰਾਵਲਪਿੰਡੀ ਤੋਂ ਕੋਮਲਪੁਰ ਦੇ ਜ਼ਿਲ੍ਹਿਆਂ ਵਿੱਚ ਹੈ ਜੋ ਪੋਠੋਹਾਰੀ ਉਪਭਾਸ਼ਾ ਬੋਲੀ ਜਾਂਦੀ ਹੈ। ਸੋ ਦੋਸਤੋ, ਇਹ ਅਗਲੇ ਪਾਰਟ ਦੇ ਅਗਲੇ ਪ੍ਰਸ਼ਨ ਸੀ ਪੰਜਾਬੀ ਵਿਆਕਰਨ ਦੇ। ਕੱਲ੍ਹ ਅਸੀਂ ਵੀਡੀਓ ਵੀ ਅਪਲੋਡ ਕੀਤੀ ਸੀ ETT ਦੇ ਇੱਕ ਹੋਰ ਪੇਪਰ ਹੋਣ ਦੇ ਬਾਰੇ। ਉਹ ਤੁਹਾਨੂੰ ਚਿੱਠੀ ਵੀ ਦਿਖਾਈ ਸੀ ਪਰ ਉਹਦਾ ਸ਼ੋਰ ਹਜੇ ਪਤਾ ਨਹੀਂ ਲੱਗਿਆ ਵੀ ਉਹ ਫੇਕ ਹੈ ਜਾਂ ਅਸਲੀ ਹੈ। ਕਾਫੀ ਸਾਰੇ ਕਮੈਂਟ ਆਏ ਸੀ ਤਾਂ ਕੁਝ ਲੋਕ ਹੈ ਜੋ ਫੇਕ ਵੀ ਕਹਿ ਰਹੇ ਸੀ ਤਾਂ ਕੁਝ ਪੱਖ ਵਿੱਚ ਵੀ ਕਹਿ ਰਹੇ ਸੀ ਕਿ ਇੱਕ ਹੋਰ ਇਗਜ਼ਾਮ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਹੁਣ ਸਟੂਡੈਂਟ ਦੀ ਹੀ ਮਰਜ਼ੀ ਹੈ। ਸਿੱਖਿਆ ਵਿਭਾਗ ਨੇ ਤਾਂ ਇੱਦਾਂ ਦਾ ਕੋਈ ਪੈਟਰਨ ਨਹੀਂ ਦੱਸਿਆ ਕਿ ETT ਦਾ ਇੱਕ ਹੋਰ ਪੇਪਰ ਹੋਏਗਾ। ਇਹਦਾ ਕਾਰਨ ਉਹ ਇਹ ਦੱਸ ਰਹੇ ਸੀਗੇ ਕਿ ਜੋ 2017 ਦਾ ਪੰਜਾਬ ਟੈਟ ਹੋਇਆ ਸੀ ਉਹਦੇ ਵਿੱਚ ਵੀ ਕੁਝ ਕੈਂਡੀਡੇਟ ਨਕਲ ਕਰਕੇ ਟੈਸਟ ਕਲੀਅਰ ਕਰ ਗਏ ਸੀ ਅਤੇ ਜਿਸ ਕਰਕੇ ਉਹ ਮਾਰਕਸ ਵੱਧ ਲੈ ਗਏ ਸੀ। ਇਸ ਵਾਰ ਵੀ ਕਹਿੰਦੇ ਨੇ ਉਹ ਵੀ ਇਸ ਤਰ੍ਹਾਂ ਦਾ ਹੀ ਹੋਇਆ ਵੀ ਇਸ ਕਰਕੇ ਅਸੀਂ ਪੇਪਰ ਦੇਣ ਤੋਂ ਨਹੀਂ ਡਰਦੇ, ਵੀ ਅਸੀਂ ਮਿਹਨਤ ਕਰਦੇ ਹਾਂ ਵੀ ਇਹਦਾ ਇੱਕ ਟੈਸਟ ਹੋਰ ਲੈਣਾ ਚਾਹੀਦਾ ਹੈ ਤਾਂ ਜੋ ਨਕਲਖੋਰ ਨੇ ਉਹ ਸਫਲਤਾ ਪ੍ਰਾਪਤ ਨਾ ਕਰ ਸਕਣ। ਇਸ ਕਰਕੇ ਪੈਟਰਨ ਚੱਲ ਰਿਹਾ ਹੈ। ਅੱਗੇ ਜੋ ਵੀ ਅਪਡੇਟ ਆਉਂਦੀ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸੇ ਤਰ੍ਹਾਂ ਤੁਹਾਨੂੰ ਅਪਡੇਟ ਹੈ ਜੋ ਮਿਲਦੀ ਰਹੇ। ਅਤੇ ਨਾਲ ਬੈਲ ਆਈਕੋਨ ਦਬਾਓਗੇ ਜਦੋਂ ਤਾਂ ਆਲ ਦੀ ਆਪਸ਼ਨ 'ਤੇ ਜ਼ਰੂਰ ਤੁਸੀਂ ਸਿਲੈਕਟ ਕਰ ਲਿਓ, ਕਿਉਂਕਿ ਇਸ ਨਾਲ ਤੁਹਾਨੂੰ ਸਾਡੀਆਂ ਸਾਰੀਆਂ ਆਲ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੀ ਮੋਬਾਈਲ ਦੀ ਸਕਰੀਨ 'ਤੇ ਮਿਲ ਜਾਵੇਗਾ। ਸੋ ਮਾਸਟਰ ਕੇਡਰ ਦੇ ਸਬਜੈਕਟਾਂ ਦੀ ਸਟੱਡੀ ਤਿਆਰੀ ਹੈ ਜੀ।
ਅਸੀਂ ਕੰਟੀਨਿਊ ਪਾਰਟ ਪ੍ਰੋਵਾਈਡ ਕਰ ਰਹੇ ਹਾਂ ਹਿਸਟਰੀ ਸਬਜੈਕਟ, SST ਅਤੇ ਪੰਜਾਬੀ ਤਿੰਨੋਂ ਦੇ ਜੋ ਵੀ ਇੰਪੋਰਟੈਂਟ ਪ੍ਰਸ਼ਨ ਹੁੰਦੇ ਆ, ਚਾਹੇ ਵਨ ਲਾਈਨਰ ਹੋਣ ਚਾਹੇ MCQ ਹੋਣ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਸੋ ਵੀਡੀਓ ਨੂੰ ਲਾਈਕ, ਕਮੈਂਟ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਅਪਡੇਟ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਜੀ ਅਗਲੇ ਪਾਰਟ ਦੇ ਅਗਲੇ ਨਵੇਂ ਪ੍ਰਸ਼ਨਾਂ ਨਾਲ, ਉਦੋਂ ਤੱਕ ਲਈ ਧੰਨਵਾਦ।